हाँ जी, वाहेगुरु जी का खालसा, वाहेगुरु जी की फतेह। खालसा वुडवर्क्स चैनल देख रहे सारे वीरां दा अहीं स्वागत करते हैं। आज तुहानूं अहीं बैडरूम दिखा रहे हैं जी, जिहड़ा अहीं तैयार कीता, उहदे विच की मटीरियल लग्या, यूज करिया, उह तुहानूं सर दिखाउणे आ जी। आ जाओ आपां गेट खोल के अंदर चलदे हां। इह जिहड़ा तुसीं बैडरूम देख रहे हो जी, सारा अभी 2 महीने हो गए उदो तैयार कराया सीगा जी। ये साइड पर दोनों पासे शेटियां बनाई ने जी, बैड दी जी, दो दो दराजे लगने इन्हां दे जी। उपर हैंडल आया तो आ बैड पर जो मैका वुडन कलर का लगे जी, सारा तुम देख रहे हो। बैक से भी मतलब वुडन कलर का सनमैका लग्या, विनियर लुक का सनमैका जी। जिहड़ा तुसीं देख रहे हो बार्डर बनाया जी, इहदे सार आपां कॉपर कलर का गलास यूज करिया जी। इहदी लुक ज़्यादा बनती है गलास लाउण दे नाल जी, इहदी एच डी क्वालिटी बन जाती है। तो जिहड़े आ नाल अहीं लगाया जी, ये लूबर ने गे डीको पेंट दे विच, डीको कराया जी। इधर ज्यादा की ग्रे के नाल वाइट कलर की डीको की बहुत वधिया लुक बनती है जी, ते नाल आ गलास लग्या हुआ जी, ते सारे दे बार्डर ते आपां गलास लगाया हुआ जी। तुसीं देख रहे होंगे पिछे जिहड़ा तुसीं अपना देख रहे हो कपड़ा जी, ग्रे कलर का, यह बेलवेट कंपनी बेलवेट का कपड़ा लग्या हुआ जी, बहुत वधिया कपड़ा है, वाशेबल कपड़ा जी। आपां जे मर्जी उहनूं साफ कर सकदे हां, कोई मिट्टी घटे की मतलब जो कोई उसकी गर्द पैंती है तो उन्हें साफ कर सकते, जो मर्जी खराब नहीं होंगे छेती जी। ये बिच आप बिजली की कारण करके बिची ये बोर्ड लगाए जी, आप इतों मतलब लाइटा आ जो हैंगर लाइटा इतों चल पी सारिया, इतों ही आप लाइटा लगा सकते जी। ये इधर भी आप साइड एक लगाइए जी, ये नाल ही दो दराज उधर, दो दराज इधर है जी। हाँ जी, उपर आई है पीवीसी करी हुई है जी, जिवें पिछे तुसीं गद्दियां देख रहे हो ग्रे कलर है जी। जिहड़ा बार्डर है सत्त दा, इह वी अभी मैचिंग करके नाल ही ग्रे कलर का लगाया जी सारा आसे पासे। तो बच्चे दे क्रीम कलर की पीवीसी लगाई है जी, ये हल्का है बच्चे ना गोल्ड कलर का टैक्चर जहा जी, ये ना सोहना लगता कम होया वा। तो बाकी ये बच्चे लड़ी लगाई है जी, सोहना बन गया ये ना कम जी। नाल ही बाथरूम अटैच है जी, बाथरूम बेडरूम है जो बाथरूम अटैच है जी, नाल ये गेट लगा हुआ। इधर नाल ही बालकोनी है जी, इधर बाहर गेट चलता बालकोनी है जी, इधर नाल ही विंडो लगी हुई है जी। ये विंडो भी बड़ी लगाई है जी, वधिया तरह मतलब ना कोई दिक्कत नहीं मतलब उसकी, तो इदा भी अपन ਵੱਡੀ ਵਿੰਡੋ ਆ ਜੀ ਲੱਗੀ। ਬੈਡਰੂਮ ਦੇ ਵਿੱਚ ਚਾਨਣ ਬਹੁਤ ਪੈਂਦਾ ਜੀ, ਕਿਉਂ ਇਹਦੇ ਵਿੱਚ ਸ਼ੀਸ਼ਾ ਵੱਡਾ ਪਾਇਆ ਵਾ, ਦਿੱਕਤ ਰੋਸ਼ਨੀ ਆਉਂਦੀ ਹੈ ਇੱਧਰੋਂ ਜੀ, ਬਹੁਤ ਵਧੀਆ ਮਾਹੌਲ ਬਣ ਜਾਂਦਾ। ਇਹ ਜਿਹੜੇ ਤੁਸੀਂ ਪਰਦੇ ਦੇਖ ਰਹੇ ਹੋ ਜੀ, ਇਹ ਵੀ ਅਸੀਂ ਲਾਈਟ ਗ੍ਰੇ ਕਲਰ ਦੇ ਯੂਜ਼ ਕਰਿਆ, ਇਹਦਾ ਹੀ ਸੱਤ ਹਾਂ ਸੱਤ ਨਾਲ ਕੰਬੀਨੇਸ਼ਨ ਕਰਾ ਜੀ ਪਰਦਿਆਂ ਦਾ ਵੀ ਅਸੀਂ, बैक का पर्दों का, तो जी पीवीसी का बार्डर लग्या हुआ जी। ये ना मतलब वधिया लुक बन गई, सोहना बन जाता कम जी, क्योंकि जो आप ज्यादा कलर रंग पतंग जो पा दें सोहना नहीं लगता कम वो होया वा, ये ना मतलब जेन्यून जहा मतलब कम वधिया लगता, सिंपल जहा कम सोहना लगता। तो नाल ही सामने आप एलईडी यूनिट तैयार करिए जी, ये गेट ना लाने करके जगह थोड़ी जी तंग सी, तो गेट खोलता बालकोनी वाला गेट है जी जाने वास्ते, इधर गेट आए लागे ये नाल जी जगह सी उन्नी की जगह रख के जी यूनिट बनाती जी। आप ये भी आप दो दराज लगाए जी, ये हैंडल लगाए इतों, हैंडल हाथ पा के खुल जाते ये दो दराजा का बॉक्स बनाया जी। ये ही ना आप एक मतलब बना बना के बॉक्स लाता जी साइड के पिछे,
ਇਹਦੇ ਆਪਾਂ ਕੋਈ ਡੈਕੋਰੇਟ ਵਾਲੀ ਚੀਜ਼ ਕੁਛ ਵੀ ਆਪਾਂ ਧਰ ਸਕਦੇ ਇਹਦੇ ਵਿੱਚ। ਇਹ ਬਹੁਤ ਸੋਹਣਾ ਲੱਗਦਾ ਐਂ ਲੱਗਿਆ ਵਾ, ਇਹਨੂੰ ਐਂ ਮਤਲਬ ਬਖਸ਼ੀ ਨੂੰ ਫੜਾ ਜੇ ਦਿੱਤਾ ਵੀ ਸੋਹਣਾ ਲੱਗਦਾ ਵਿੱਚ ਇਹਦੇ ਨਾਲ ਅਟੈਚਮੈਂਟ ਕਰੀ। ਤੇ ਆਹ ਵੀ ਜਿਹੜਾ ਮਤਲਬ ਤੁਸੀਂ ਦੇਖ ਰਹੇ ਹੋ ਮਹਿਕਾ ਲੱਗਿਆ ਹੋਇਆ ਜੀ ਸਾਰਾ, ਇਹ ਗ੍ਰੀਨ ਕੰਪਨੀ ਦਾ ਐਚ ਡੀ ਕੁਆਲਿਟੀ ਦੀ ਸ਼ੀਟ ਲੱਗੀ ਹੋਈ ਹੈ ਜੀ ਇਹ, ਤੇ ਨਾਲ ਹੀ ਆਹ ਲੂਬਰ ਲੱਗੇ ਹੋਏ ਆ ਜੀ, ਇਹ ਪੀ ਵੀ ਸੀ ਦੇ ਵਿੱਚ ਨੇ ਲੂਬਰ। ਇਹ ਥੱਲੋਂ ਅਸੀਂ ਮਤਲਬ ਸਟਾਰਟਿੰਗ ਛੱਡ ਕੇ ਸਾਰੇ ਸੱਤ ਨਾਲ ਹੀ ਮਤਲਬ ਲਾਤੇ ਪੀ ਵੀ ਸੀ ਨਾਲ ਲਾਤੇ, ਇਹਦੀ ਵਧੀਆ ਲੁੱਕ ਬਣ ਜਾਂਦੀ ਪਿੱਛੋਂ ਬੈਕ ਬੁੱਕ ਹੋ ਜੀ ਮਾੜਾ ਜੀ। ਆਹ ਦੇਖੋ ਜੀ ਲੁੱਕ ਵਧੀਆ ਲੰਬੇ ਜਦੋਂ ਲੂਬਰ ਦਾ ਪਹਿਲਾਂ ਸੋਹਣਾ ਬਣ ਗਿਆ, ਬਸ ਇਹਦੇ ਇਕੱਲਾ ਪੇਂਟ ਦਾ ਕੰਮ ਹੀ ਰਹਿੰਦਾ ਜੀ ਹਜੇ, ਮਤਲਬ ਇਹਦੀ ਲੁੱਕ ਵਧੀਆ ਬਣਦੀ ਹੈ। ਇਹਦੇ ਐਲ ਈ ਡੀ ਲਾਈਟ ਵੀ ਲੱਗੀ ਹੋਈ ਹੈ ਜੀ ਪਿੱਛੇ, ਆਹ ਦੇਖੋ ਜਦੋਂ ਆਪਾਂ ਛੱਡ ਦਿੰਦੇ ਆਪਾਂ ਚੈਨਲ ਹੋ ਜਾਂਦਾ ਇੱਦਾਂ ਜੀ, ਇਹਦੀ ਵਧੀਆ ਮਤਲਬ ਲੁੱਕ ਬਣ ਜਾਂਦੀ ਹੈ। ਇਹਦੇ ਰੰਗ ਦਾ ਹਜੇ ਕੰਮ ਰਹਿੰਦਾ ਜੀ। ਸਾਡੇ ਗੇਟ ਨੇ ਇਹ ਵੀ ਮਹਿਕੇ ਵਾਲੇ ਬਣਾਏ ਹੋਏ ਆ ਜੀ, ਇਹ ਵੀ ਵੁਡਨ ਕਲਰ ਦੇ ਮਤਲਬ ਮਹਿਕਾ ਲੱਗਿਆ ਹੋਇਆ ਜੀ ਸਾਰਾ, ਸਾਰੇ ਵਧੀਆ ਲਵਾਇਆ ਜੀ ਆਪਾਂ ਮਤਲਬ ਸਿੱਧੀ। ਇਹ ਵੀ ਸਾਰੇ ਬਰਾਸ ਦੇ ਆ ਜੀ, ਪਿੱਤਲ ਦੇ ਨੇ ਲੋਕ ਜਿਹੜੇ ਹੱਥ ਨੂੰ ਦੇਖ ਰਹੇ ਹਾਂ, ਪਿੱਤਲ ਦੇ ਲੋਕ ਨੇ, ਖਰਾਬ ਨਹੀਂ ਹੁੰਦੇ ਛੇਤੀ ਜੀ, ਇਹ ਗਰੰਟੀ ਹੈ 10 ਸਾਲ ਦੀ ਗਰੰਟੀ ਹੈ ਜੀ। ਜਿਹੜਾ ਬੈੱਡ ਤੁਸੀਂ ਦੇਖ ਰਹੇ ਹੋ ਜੀ ਇਹ ਵੀ ਲਿਫਟ ਅਪ ਵਾਲਾ, ਹਾਈਡਰੋਲਿਕ ਬੈੱਡ ਬਣਿਆ ਜੀ ਇਹ, ਇਹ ਮਤਲਬ ਆਪਦੇ ਆਪ ਹੌਲੀ ਮਤਲਬ ਜੇ ਤੁਸੀਂ ਜਾਣਾ ਇਹ ਹੈ ਫਲੇ ਕੰਪਨੀ ਦਾ, ਜਿਹੜੇ ਸ਼ੋਕਰ ਨੇ ਯੂਜ ਕਰਿਆ ਜੀ ਇਹ, ਬਹੁਤ ਈਜ਼ੀ ਆ ਮਤਲਬ ਬੰਦ ਕਰਨਾ, ਮਤਲਬ ਐਂ ਜ਼ੋਰ ਜਮਾਂ ਨਹੀਂ ਲੱਗਦਾ ਜੀ ਇਹਦੇ, ਜਾਂ ਬਗੀ ਵੀ ਖੜੀ ਦੇਖਣ ਨੂੰ ਬੰਦੇ ਨੂੰ ਐਂ ਲੱਗਦਾ ਵੀ ਯਾਰ ਬਹੁਤ ਜ਼ੋਰ ਮਤਲਬ ਲੱਗਦਾ ਹੋਊਗਾ, ਇੱਦਾਂ ਮਤਲਬ ਪੂਲਾ ਜਿਹਾ ਨਹੀਂ ਦੱਬਦਾ, ਇੱਦਾਂ ਲੱਗ ਜਾਂਦਾ ਜੀ। ਇਹ ਜਿਹੜਾ ਰੂਮ ਸੀਗਾ ਜੀ ਇਹ 11x11 ਦਾ ਰੂਮ ਹੈ ਜੀ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ 11x11 ਦਾ ਰੂਮ ਹੈ। ਇਹਦੇ ਵਿੱਚ ਇਕੱਲਾ ਬੈੱਡ ਅਤੇ ਐਲ ਈ ਡੀ ਯੂਨਿਟ, ਇਹ ਦੋ ਚੀਜ਼ਾਂ ਅਸੀਂ ਤਿਆਰ ਕਰੀਆਂ ਨੇ ਜੀ। ਇਹਦੀ ਬੈਕ ਚੋਇਸ ਸੀਗੀ ਮਤਲਬ ਇਹਦੀ ਮੁੰਡੇ ਦੀ ਜਿਹੜਾ ਬੈੱਡਰੂਮ ਤਿਆਰ ਕਰਿਆ ਹੈਗਾ ਵੀ ਅਸੀਂ ਵੱਡੀ ਬੈਕ ਤਿਆਰ ਕਰਾਉਂਦੇ ਹਾਂ ਛੋਟੀਆਂ ਹੀ ਕਰਾਉਂਦੇ ਜਾ, ਇਹ ਬੈਕ 42 ਵਾਲਾ ਹੀ ਬਣ ਜਾਂਦਾ ਬੈੱਡ ਜੇ ਬਣਾਉਣਾ ਵੀ 4 ਫੁੱਟ ਤੱਕ ਵੀ ਬਣ ਜਾਂਦੀ ਹੈ। ਇਹ ਚੋਇਸ ਚਲੋ ਡਿਜ਼ਾਇਨ ਜਿਵੇਂ ਅਸੀਂ ਦਿਖਾਈ ਇਹਨੂੰ ਮਤਲਬ ਚੋਇਸ ਕਰਿਆ ਨੇ ਇਹ ਤਾਂ ਬਣ ਗਿਆ ਜੀ। ਸਾਡੇ ਲੂਬਰ ਲੱਗੇ ਹੋਏ ਆ ਜੀ, ਇਹ ਡੀਕੋ ਪੇਂਟ ਦੇ ਵਿੱਚ ਕਰਾਏ ਹੋਏ ਜੀ ਆਪਣੇ ਸਾਰੇ, ਜਿਵੇਂ ਤੁਹਾਨੂੰ ਪਹਿਲਾਂ ਦਿਖਾਏ ਸੀ ਉਹ ਪੀ ਵੀ ਸੀ ਦੇ ਵਿੱਚ ਸੀਗੇ ਜੀ, ਇਹ ਡੀਕੋ ਦੇ ਵਿੱਚ ਸੀਗੇ। ਆਹ ਜਿਹੜੇ ਹੈਂਗਿੰਗ ਲਾਈਟਾਂ ਨੇ ਜੀ, ਆਹ ਇਹ ਤਾਹਾਂ ਤੋਂ ਮਤਲਬ ਤਾਰ ਲੰਬੀ ਕਰਕੇ ਇੱਥੇ ਇਹ ਲਮਕਾਈਆਂ ਨੇ ਜੀ ਆਪਾਂ, ਅਤੇ ਆਪਾਂ ਆਪਦੀ ਚੋਇਸ ਮੁਤਾਬਕ ਇਹਨੂੰ ਘੱਟ ਵੱਧ ਕਰ ਸਕਦੇ ਹਾਂ, ਇਹਦੇ ਵਿੱਚ ਐਡਜਸਟਮੈਂਟ ਹੁੰਦੀ ਹੈ ਜੀ ਤਾਹਾਂ, ਜਿਹੜੀ ਲਾਈਟ ਜਿਵੇਂ ਨੀਵੀਂ ਆ ਇਹ ਆਪਾਂ ਉੱਚੀ ਵੀ ਕਰ ਸਕਦੇ ਹਾਂ ਜੀ ਜਿੱਥੇ ਮਰਜ਼ੀ ਆਪਾਂ ਨੂੰ ਕਰ ਸਕਦੇ ਹਾਂ। ਇਹ ਇੱਥੇ ਸੋਹਣੀ ਲੱਗਦੀ ਹੈ ਲੱਗੀ ਹੋਈ, ਵਧੀਆ ਮਤਲਬ ਲੁੱਕ ਇਹਦੀ ਵਧੀਆ ਬਣ ਜਾਂਦੀ ਜੀ। ਇਹ ਸਾਡੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਜੀ, ਅਤੇ ਸਾਡਾ ਜਿਹੜਾ ਚੈਨਲ ਹੈ ਖਾਲਸਾ ਵੁੱਡ ਵਰਕਸ, ਇਹਨੂੰ ਤੁਸੀਂ ਲਾਈਕ ਕਰੋ ਜੀ, ਸ਼ੇਅਰ ਕਰੋ ਅਤੇ ਇਹਨੂੰ ਸਬਸਕ੍ਰਾਈਬ ਕਰੋ ਜੀ। ਸਾਰੇ ਵੀਰਾਂ ਦਾ ਧੰਨਵਾਦ ਜੀ। ਅੱਗੇ ਤੋਂ ਅਸੀਂ ਬਹੁਤ ਬਹੁਤ ਵਧੀਆ ਵੀਡੀਓ ਅਪਲੋਡ ਕਰਾਂਗੇ ਜੀ, ਅਤੇ ਤੁਸੀਂ ਸਾਡਾ ਖਾਲਸਾ ਵੁੱਡ ਵਰਕ ਚੈਨਲ ਆ ਜਿਹੜਾ ਨਾਲੇ ਸਬਸਕ੍ਰਾਈਬ ਕਰੋ ਜੀ, ਅਤੇ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ।